rồi. ਅਸਲਾਮ ਵਾਲੇਕੁਮ ਜੀ, ਮੈਂ ਅਜ਼ਰਾ ਇਮਰਾਨ ਤੇ ਅੱਜ ਅਸੀਂ ਆਏ ਮਾਸ਼ਾਅੱਲਾ ਕਰੀਮਵਾਲਾ ਦੇ ਕੋਲ। ਅੱਜ ਸੁਬਾਹ ਸੁਬਾਹ ਦਾ ਟਾਈਮ ਹੈ ਤੇ ਅਸੀਂ ਇੱਥੇ ਲੱਗੇ ਚਾਟੀ ਦੀ ਤਾਜ਼ਾ ਲੱਸੀ ਬਣਾਉਣ, ਤੁਹਾਡੇ ਨਾਲ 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 ਸ਼ੇਅਰ ਕਰਾਂਗੇ ਕਿਉਂਕਿ ਇਹਨਾਂ ਵਾਸਤੇ ਤੇ ਰੋਜ਼ ਦੀ ਕੰਮ ਗੱਲ ਹੋਏਗੀ ਕਿਉਂਕਿ ਇਹਨਾਂ ਦੇ ਕੋਲ ਤੇ ਮਾਸ਼ਾਅੱਲਾ ਇਹ ਜਿਹੜਾ ਕਲਚਰ ਹੈ ਇਹਨਾਂ ਨੇ ਜ਼ਿੰਦਾ ਰੱਖਿਆ, ਇਹਨਾਂ ਨੂੰ ਐਡਾ ਨਹੀਂ ਫੀਲ ਹੁੰਦਾ। ਲੇਕਿਨ ਸਾਡੇ ਵਰਗੇ ਲੋਕ ਜਦੋਂ ਇਹ ਦੇਖਦੇ, ਸਾਡੇ ਵਾਸਤੇ ਬੜੀ ਖਾਸ ਗੱਲ ਹੈ ਚਾਟੀ ਦੀ ਲੱਸੀ, ਕਿਉਂਕਿ ਅਸੀਂ ਜਿਹੜੇ ਲੋਕ ਹਾਂ ਅਸੀਂ ਆਪਣੇ ਇਲਾਕਿਆਂ 'ਚ ਇਹ ਚੀਜ਼ ਬਹੁਤ ਸਾਰਿਆਂ 'ਚ ਖਤਮ ਕਰਤੀ ਹੋਈ ਚਾਟੀ ਦੀ ਲੱਸੀ, ਕਿਉਂਕਿ ਸਾਨੂੰ ਮਾਸ਼ਾਅੱਲਾ ਬੜੀਆਂ ਬੜੀਆਂ ਸਹੂਲਤਾਂ ਮਿਲਦੀਆਂ। ਅਸੀਂ ਤਾਂ ਬਣਾਉਂਦੇ ਹੋ ਗ੍ਰੈਂਡਰ ਮਸ਼ੀਨਾਂ ਬਿਜਲੀ ਦੇ ਨਾਲ ਜਿਹੜੀਆਂ ਚੱਲਦੀਆਂ, ਠੀਕ ਹੈ, ਉਹਨਾਂ ਦੇ ਨਾਲ ਸ਼ੁਰੂ ਕਰਦੀਆਂ ਬਣਾਉਣੀਆਂ ਇਹ ਚੀਜ਼ਾਂ। ਆਹਿਸਤਾ ਆਹਿਸਤਾ ਆਪਣੀਆਂ ਸਹੂਲਤਾਂ ਨੂੰ ਦੇਖਦੇ ਆਏ ਹਾਂ, ਅਸੀਂ ਖਤਮ ਕਰ ਦਿੱਤੀਆਂ ਹੋਈਆਂ ਆਪਣੇ ਇਲਾਕਿਆਂ 'ਚ, ਠੀਕ ਹੈ। ਲੇਕਿਨ ਇਸ ਸਾਈਡ 'ਤੇ ਹਜੇ ਵੀ ਇਹ ਲੋਕ ਜਿਹੜੇ ਨੇ ਨਾ ਮਾਸ਼ਾਅੱਲਾ ਚਾਟੀ ਦੀ ਲੱਸੀ ਆ ਸਾਰੀਆਂ ਚੀਜ਼ਾਂ ਹੱਥ ਨਾਲ ਆਪ ਬਣਾ ਕੇ ਪੀਂਦੇ, ਮਿਹਨਤ ਕਰਕੇ। ਯਕੀਨ ਕਰੋ ਅਸਲ ਜ਼ਿੰਦਗੀ ਇਹਨਾਂ ਦੀ ਆ। ਮਾਸ਼ਾਅੱਲਾ ਬਿਸਮਿਲ੍ਲਾ ਰਹਿਮਾਨ ਰਹੀਮ। ਹੁਣ ਇਹਦੇ 'ਚ ਅਸੀਂ ਦਹੀਂ ਪਾ ਲਿਆ, ਠੀਕ ਹੈ। ਹੁਣ ਇਹਦੇ 'ਚ ਅਸੀਂ ਪਾਵਾਂਗੇ ਪਾਣੀ, ਨਾਲ ਇਹਦਾ ਬਣਾਵਾਂਗੇ ਤਾਜ਼ਾ ਲੱਸੀ ਪੀਵਾਂਗੇ ਅਤੇ ਨਾਲ ਮੱਖਣ ਜਿਹੜਾ ਨਾ ਤਾਜ਼ਾ ਤਾਜ਼ਾ ਉਹ ਵੀ ਅੱਜ ਖਾਵਾਂਗੇ ਮਾਸ਼ਾਅੱਲਾ। ਜੀ ਮਾਸ਼ਾਅੱਲਾ ਇੱਥੇ ਦੀ ਜਿਹੜੀਆਂ ਬੀਬੀਆਂ ਉਹਨਾਂ ਨੂੰ ਦੱਸ ਦੇਣੀ ਚਾਹੀਦੀ। ਵੈਸੇ ਜਿਹੜੀ ਅਸੀਂ ਇਹ ਲੱਸੀ ਬਣਾ ਰਹੇ ਹਾਂ ਨਾ, ਤਕਰੀਬਨ ਅੱਧਾ ਤਾਂ ਪੌਣਾ ਘੰਟਾ ਤਾਂ ਇਹਨੂੰ ਲੱਗ ਜਾਂਦਾ ਨਾ ਇੰਝ, ਮਤਲਬ ਬਣਾਉਂਦੇ ਆਏ ਹਾਂ ਫਿਰ ਜਾ ਕੇ ਕਿਧਰੇ ਮੱਖਣ ਤਿਆਰ ਹੁੰਦਾ ਨਿਕਲਦਾ, ਮਤਲਬ ਲੱਸੀ ਤਿਆਰ ਹੁੰਦੀ। ਲੇਕਿਨ ਉਹਨਾਂ ਨੂੰ ਦੱਸ ਦੇਣੀ ਚਾਹੀਦੀ, ਯਕੀਨ ਕਰੋ ਘੰਟਾ ਅੱਧਾ ਘੰਟਾ ਲੱਗ ਗਿਆ ਉਹ ਮੱਖਣ ਇਹਦੇ 'ਚ ਕੱਢਦੇ। ਲੇਕਿਨ ਸਾਨੂੰ ਲੋਕਾਂ ਨੂੰ ਐਡੀ ਸਹੂਲਤਾਂ ਮੌਜੂਦ, ਅਸੀਂ 2 ਮਿੰਟਾਂ 'ਚ ਪਾਈ ਦੀ ਗ੍ਰੈਂਡਰ 'ਚ ਦਹੀਂ ਵਿੱਚ ਪਾਈ ਦਾ ਪਾਣੀ ਪਾ ਕੇ ਉਹਨੂੰ ਜਲਦੀ ਜਲਦੀ ਉਹ ਮੱਖਣ ਵੀ ਨਾਲ ਹੀ ਤਿਆਰ ਹੋ ਜਾਂਦਾ, ਨਾਲ ਹੀ 1 ਮਿੰਟ 'ਚ ਲੱਸੀ ਤਿਆਰ ਹੋ ਜਾਂਦੀ ਉਹਦੇ ਇੰਝ। ਲੇਕਿਨ ਮੈਂ ਤਾਂ ਇਹਨੂੰ, ਮੈਨੂੰ ਤਾਂ ਥੋੜ੍ਹੀ ਕੁ ਦੇਰ ਹੋਈ ਹੈ, ਮੈਨੂੰ ਇੰਝ ਲੱਗਦਾ ਕਿ ਮੇਰੀਆਂ ਬਾਜ਼ੂ ਜਿਹੜੇ ਨਾ ਦਰਦ ਕਰਨ ਲੱਗ ਜਾਣਗੇ। ਲੇਕਿਨ ਮਾਸ਼ਾਅੱਲਾ ਇੱਥੇ ਦੀਆਂ ਬੀਬੀਆਂ ਦਾਲ ਦੇ ਉਹ ਇੰਨਾ ਟਾਈਮ ਲਗਾ ਕੇ ਅਤੇ ਫਿਰ ਜਿਹੜਾ ਨਾ, ਕਿਉਂਕਿ ਉਹਨਾਂ ਦੀ ਤਾਂ ਡੇਲੀ ਦੀ ਰੂਟੀਨ ਹੈ ਨਾ, ਉਹਨਾਂ ਨੂੰ ਇੰਨਾ ਫੀਲ ਨਹੀਂ ਹੁੰਦਾ ਜਿਹੜੇ ਅਸੀਂ ਆ ਕੇ ਫਿਰ ਇਸ ਤਰ੍ਹਾਂ ਦਾ ਕੰਮ ਕਰਦੇ, ਸਾਨੂੰ ਇਸ ਚੀਜ਼ ਨੂੰ ਫੀਲ ਕਰਦੇ। ਮਾਸ਼ਾਅੱਲਾ ਤੁਸੀਂ ਦੇਖਿਆ ਕਿ ਪਹਿਲੇ ਮੈਂ ਬਣਾ ਰਹੀ ਸੀ ਲੱਸੀ, ਠੀਕ ਹੈ। ਲੇਕਿਨ ਇਹ ਹੁਣ ਜਿਹੜੇ ਨਾ ਹਾਲਾ ਬਣਾਉਣ ਲੱਗ ਗਏ, ਕਿਉਂਕਿ ਇਹਨਾਂ ਨੇ ਮੱਖਣ ਕੱਢਣਾ ਬੜੀ ਸਪੀਡ ਨਾਲ ਚਲਾ ਰਹੇ ਨੇ, ਪਤਾ ਨਹੀਂ ਅਸੀਂ ਤਾਂ ਪਤਾ ਐਡੇ ਜ਼ਿਆਦਾ ਆਦੀ ਨਹੀਂ ਹੈ। ਲੇਕਿਨ ਹੁਣ ਮੈਂ ਕੱਟਦੀ ਹਾਂ ਪਿਆਜ਼, ਕਿਉਂਕਿ ਅਸੀਂ ਇਹਦੇ ਲੱਗੇ ਪਿਆਜ਼ ਵਾਲੇ ਪਰਾਂਠੇ ਬਣਾ ਦਿਉ, ਕਿਉਂਕਿ ਪਰਾਂਠੇ ਤਾਂ ਆਮ ਰੂਟੀਨ 'ਚ ਬਣਦੇ ਰਹਿੰਦੇ ਸੁਬਾਹ ਦੇ ਨਾਸ਼ਤੇ ਵਾਸਤੇ। ਲੇਕਿਨ ਗਾਉਂ ਦੇ ਵਿੱਚ ਇਹ ਅਸੀਂ ਸਪੈਸ਼ਲ ਲੋਕ ਇੱਕ ਦਫ਼ਾ ਨਾ ਜ਼ਰੂਰ ਪਿਆਜ਼ ਵਾਲੇ ਪਰਾਂਠੇ ਬਣਾਉਂਦੇ ਹੋ, ਇਸ ਤਰ੍ਹਾਂ ਕਿ ਮਿਰਚਾਂ, ਸਬਜ਼ ਮਿਰਚਾਂ ਬਰੀਕ ਬਰੀਕ ਕੱਟ ਲੈਣੀਆਂ, ਪਿਆਜ਼ ਟਮਾਟਰ ਕੱਟ ਕੇ ਸਾਰੇ ਇਹ ਫਿਰ ਅਸੀਂ ਆਟੇ 'ਚ ਪਾ ਕੇ ਗੁੰਨ ਲਈਦੇ, ਅਤੇ ਉਹਦੇ 'ਚ ਨਮਕ ਮਿਰਚ ਜੋ ਜੋ ਚੀਜ਼ਾਂ ਹੋਰ ਮਸਾਲੇ ਜਿਹੜੇ ਹੁੰਦੇ ਉਹ ਸਾਰੇ ਅਸੀਂ ਮਿਕਸ ਕਰਦੇ, ਮਿਕਸ ਕਰਕੇ ਫਿਰ ਉਹਨਾਂ ਨੂੰ ਗੁੰਨ ਕੇ ਅਤੇ ਫਿਰ ਉਸ ਤੋਂ ਬਾਅਦ ਅਸੀਂ ਪਰਾਂਠੇ ਤਿਆਰ ਕਰਦੇ, ਅਤੇ ਬਹੁਤ ਅਲੱਗ ਜ਼ਿਆਦਾ ਟੇਸਟ ਹੁੰਦਾ, ਬਹੁਤ ਹੀ ਮਜ਼ੇਦਾਰ ਟੇਸਟ ਹੁੰਦਾ, ਔਰ ਉਹਨਾਂ ਦੀ ਖੁਸ਼ਬੂ ਵੀ ਉਸ ਤਰ੍ਹਾਂ ਦੀ ਹੁੰਦੀ ਹੈ। ਤੁਸੀਂ ਵੀ ਇੱਕ ਦਫ਼ਾ ਲਾਜ਼ਮੀ ਹੈ ਟਰਾਈ ਕਰਨਾ, ਠੀਕ ਹੈ, ਤੁਹਾਨੂੰ ਵੀ ਇਨਸ਼ਾਅੱਲਾ ਜ਼ਰੂਰ ਪਸੰਦ ਆਉਣਗੇ। ਹਾਲਾ ਦੱਸ ਮੈਂ ਕਿੰਨੀ ਕੁ ਦੇਰ ਹੈ ਇਹਦੇ 'ਚ ਲੱਸੀ? 10-15 ਮਿੰਟ ਲੱਗ ਜਾਣੇ।
ਦੇਖ ਰਹੇ ਹੋ ਗਿਆ ਤਿਆਰ ਠੀਕ ਹੈ ਹੁਣ ਅਸੀਂ ਜਿਹੜਾ ਨਾ ਇਹਨੂੰ ਕੱਢਦੇ ਹਾਂ ਸਾਈਡ 'ਤੇ ਉਸ ਤੋਂ ਬਾਅਦ ਜਿਹੜਾ ਨਾ ਮੱਖਣ ਕੱਢਦੇ ਹਾਂ ਮੱਖਣ ਇਹ ਛੋਟੀ ਜਿਹੀ ਮਿੱਟੀ ਦੀ ਹੰਡ ਜੀ ਬਣਾਈ ਹੋਈ ਹੈ ਇਹਦੇ 'ਚ ਮੱਖਣ ਜਿਹੜਾ ਨਾ ਅਸੀਂ ਕੱਢਾਂਗੇ ਠੀਕ ਹੈ ਬਿਸਮਿਲ੍ਲਾਹਿ ਰਹਿਮਾਨ ਰਹੀਮ ਮੱਖਣ ਮਾਸ਼ਾਅੱਲਾ ਬਹੁਤ ਵਧੀਆ ਨਿਕਲਿਆ ਵੈਸੇ ਕਾਫੀ ਟਾਈਮ ਲਾ ਕੇ ਅਤੇ ਫਿਰ ਮੱਖਣ ਤਿਆਰ ਹੋਇਆ ਜਿਹੜਾ ਲੇਕਿਨ ਅੱਜ ਨਾ ਇੱਕ ਅੰਦਰ ਅਲੱਗ ਜਿਹੀ ਖੁਸ਼ੀ ਹੈ ਕਿ ਅਸੀਂ ਜਿਹੜਾ ਨਾ ਮੱਖਣ ਦੇ ਨਾਲ ਨਾਲ ਰੋਟੀ ਵੀ ਖਾਵਾਂਗੇ ਮੱਖਣ ਫਿਰ ਇੰਨੇ ਨਹੀਂ ਕਰਨ ਨਾਲ ਨਾ ਇੱਕ ਜਗ੍ਹਾ 'ਤੇ ਫਿਰ ਇਕੱਠਾ ਹੋ ਜਾਂਦਾ ਸਾਰਾ ਵੇਖਿਆ ਥੋੜ੍ਹਾ ਥੋੜ੍ਹਾ ਮੈਨੂੰ ਪਤਾ ਹੈ ਲੱਸੀ ਵੀ ਤਿਆਰ ਅੱਛਾ ਜੀ ਇਹ ਅਸੀਂ ਕੱਟ ਰਹੇ ਹਾਂ ਮਿਰਚਾਂ ਬਰੀਕ ਬਰੀਕ ਉਸ ਤੋਂ ਬਾਅਦ ਅਸੀਂ ਇਹਨੂੰ ਥੋੜ੍ਹਾ ਥੋੜ੍ਹਾ ਕਰਕੇ ਨਾ ਆਟਾ ਇੱਧਰ ਇਹ ਗਹਿਰੇ ਇਹਦੇ ਅੰਦਰ ਅਸੀਂ ਜਿਹੜਾ ਨਾ ਇਹਨੂੰ ਕੁੱਟ ਲਾਂਗੇ ਠੀਕ ਹੈ ਇਹ ਲੱਕੜ ਦਾ ਬਣਿਆ ਹੋਇਆ ਕਿਉਂਕਿ ਸਾਡੇ ਇਲਾਕੇ 'ਚ ਤਾਂ ਹੈ ਨਾ ਉਹ ਮਸ਼ੀਨਾਂ ਉਹਦੇ ਨਾਲ ਅਸੀਂ ਇੱਕ ਮਿੰਟ ਲਾਈਦਾ ਗ੍ਰੈਂਡ ਕਰਕੇ ਹਰ ਚੀਜ਼ ਇੱਕ ਅੱਧੇ ਘੰਟੇ ਦੇ ਅੰਦਰ ਅੰਦਰ ਖਾਣਾ ਤਿਆਰ ਪਰਾਂਠੇ ਤਿਆਰ ਹਰ ਚੀਜ਼ ਤਿਆਰ ਥੋੜ੍ਹੇ ਜਿਹੇ ਮੈਸ਼ ਹੁੰਦੇ ਨਾ ਫਿਰ ਉਸ ਤੋਂ ਬਾਅਦ ਜਿਹੜੇ ਨਾ ਮਿਰਚਾਂ ਦੀ ਕੁਟਾਈ ਕਰ ਲਾਂਗੇ ਨਾਲ ਕਿਉਂਕਿ ਇੰਨੇ ਸਾਰਾ ਮਸਾਲਾ ਇੱਕਦਮ ਜਿਹੜਾ ਨਾ ਇਹਦੇ 'ਚ ਪੂਰਾ ਨਹੀਂ ਸੀ ਆਉਣਾ ਅਤੇ ਇਸ ਵਜ੍ਹਾ ਤੋਂ ਇਹਨੂੰ ਕੁੱਟਦੇ ਪਿਆ ਨਾ ਬਰੀਕ ਮੈਂ ਕੱਟੇ ਸੀ ਇਸੀ ਵਜ੍ਹਾ ਤੋਂ ਕਿ ਪਰਾਂਠਿਆਂ 'ਚ ਬਰੀਕ ਬਰੀਕ ਪਾਵਾਂਗੇ ਲੇਕਿਨ ਉਹ ਫਿਰ ਵੀ ਮੈਂ ਕਿਹਾ ਪਰਾਂਠੇ ਜਿਹੜੇ ਨਾ ਉਹ ਫਟਣਾ ਸ਼ੁਰੂ ਹੋ ਜਾਣਗੇ ਇਸ ਤਰ੍ਹਾਂ ਥੋੜ੍ਹੇ ਥੋੜ੍ਹੇ ਬਰੀਕ ਜਿਹੜੇ ਨਾ ਪਿਆਜ਼ ਅਸੀਂ ਕਰ ਲਈਏ ਉਹ ਜ਼ਿਆਦਾ ਅੱਛੇ ਰਹਿ ਜਾਂਦੇ ਤੁਸੀਂ ਵੀ ਕੰਮ ਸਿੱਖ ਲਓ ਭਾਜੀ ਕਰਨੇ ਪੈਣੇ ਸਾਰੇ ਸ਼ਾਦੀ ਤੋਂ ਬਾਅਦ ਸਮਾਨ ਅਸੀਂ ਸਾਰਾ ਤਿਆਰ ਕਰ ਲਿਆ ਇਹ ਪਿਆਜ਼ ਅਸੀਂ ਜਿਹੜੇ ਨੇ ਇਹ ਕੁੱਟ ਕੇ ਤਿਆਰ ਕੀਤੇ ਇਹ ਇਹਦੇ 'ਚ ਸਬਜ਼ ਮਿਰਚਾਂ ਪਈਆਂ ਇਹ ਟਮਾਟਰ ਦਾ ਇਹ ਵੀ ਅਸੀਂ ਤੁਸੀਂ ਕੱਟ ਕੇ ਪਾਵਾਂਗੇ ਸਾਰਾ ਸਮਾਨ ਪਿਆ ਹੈ ਹੁਣ ਅਸੀਂ ਆਟਾ ਜਿਹੜਾ ਨਾ ਗੁੰਨਣਾ ਹਾਲਾਂ ਤੁਸੀਂ ਆ ਇਹਦੇ 'ਚ ਕਿਹੜਾ ਕਿੰਨਾ ਉਹ ਆਟਾ ਪਾਵਾਂਗੇ ਆਟਾ ਜਿਹੜਾ ਨਾ ਅਸੀਂ ਛਾਣ ਕੇ ਮੰਗਵਾ ਲਿਆ ਬਾਕੀ ਦਾ ਜਿਹੜਾ ਨਾ ਇਹ ਮੈਂ ਬਰੀਕ ਬਰੀਕ ਕੱਟ ਲੈਂਦੀ ਮੈਂ ਕਿਹਾ ਜਿੰਨਾ ਕੁ ਲੈ ਵੀ ਦੇ ਦਿੱਤੀ ਜਾਈ ਕਾਫੀ ਆਟਾ ਹਾਲਾਂ ਹੋ ਗਿਆ ਸਾਰੇ ਮਸਾਲੇ ਜਿੰਨੇ ਜਿੰਨੇ ਪਾਏ ਨਾ ਉਹ ਪਾ ਦਿਓ ਕਿਉਂਕਿ ਜਿਹੜਾ ਨਾ ਇਹਦੇ ਨਾਲ ਵੀ ਫਿਰ ਪਰਾਂਠਾ ਜਿਹੜਾ ਫਟਣ ਦਾ ਹੋਏਗਾ ਕਿ ਉਹ ਫਟ ਜਾਏਗਾ ਇਸ ਵਜ੍ਹਾ ਦੇ
ਆਟੇ 'ਚ ਮਾਸ਼ਾਅੱਲਾ ਦੇਖੋ ਸਾਰੇ ਮਸਾਲੇ ਅਸੀਂ ਪਾ ਲਏ ਹੁਣ ਆਟੇ 'ਚ, ਹੁਣ ਅਸੀਂ ਜਿਹੜਾ ਨਾ ਆਟਾ ਗੁੰਨ ਕੇ ਤਿਆਰ ਕਰ ਲਾਂਗੇ। ਪਾਉਂਦੇ ਹਾਂ ਪਾਣੀ, ਬਿਸਮਿਲ੍ਲਾਹ ਰਹਿਮਾਨ ਰਹੀਮ, ਥੋੜ੍ਹਾ ਜਿਹਾ ਪਾਣੀ ਪਾ ਕੇ ਅੱਛੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। ਕਭੀ ਵੀ ਮੈਂ ਬਣਾਈ ਔਰ ਐਸੇ ਤਵੇ ਪਰ ਵੀ ਨਹੀਂ ਬਣਾਈ ਮੈਨੇ ਪਹਿਲੇ, ਮਤਲਬ ਲੱਕੜੀ ਵਾਲੀ ਆਗ ਸੀ ਨਹੀਂ ਨਾ ਹਮਾਰੀ ਤਰਫ ਤੋਂ, ਪਤਾ ਗੈਸ ਕੀ ਸਹੂਲਤ ਹੈ ਨਾ। ਹਾਂ ਹਾਂਜੀ, ਤੋ ਵੀ ਵਾਰ ਮੁਬਾਰਕ ਹੋਈ, ਗੈਸ ਤੇ ਰੋਟੀ ਬਣਾਤੇ ਤੇ ਆਪ ਬਣਾ ਰਹੇ ਹਾਂ ਤਵੇ ਪੇ, ਔਰ ਹਾਥ ਕੇ ਸਾਥ ਐਸੇ ਵੀ ਨਹੀਂ ਬਣਾਤੇ ਹਮ ਲੋਗ। ਹਾਂਜੀ ਕਿਵੇਂ ਦੀ ਜੰਗ ਬਣਾਈ ਤੁਸੀਂ? ਇਸ ਵਜ੍ਹਾ ਤੋਂ ਜਿਹੜਾ ਨਾ ਉਹ ਛੋਟੇ ਛੋਟੇ ਪਰਾਂਠੇ ਬਣਾਉਂਦੀ ਕਿ ਟੁੱਟ ਨਾ ਜਾਣ, ਬਣ ਸਹੀ ਜਾਣ, ਤੇ ਅੱਗ ਦੇ ਉੱਤੇ ਬਣਾ ਰਹੇ ਹਾਂ। ਨਾਲ ਹਵਾ ਚੱਲ ਰਹੀ ਹੈ, ਨਾਲ ਧੂੰਆਂ ਵੀ ਅੱਖਾਂ 'ਚ ਜਾ ਰਿਹਾ, ਰਾਕਾਂ ਨਾਲ ਤਾਂ ਪਾਣੀ ਨਿਕਲੇ ਸਾਰਾ, ਗਰਮੀ ਵੀ ਕਾਫੀ ਜ਼ਿਆਦਾ, ਲੇਕਿਨ ਨਾਲ ਨਾਲ ਅਸੀਂ ਉਹਨਾਂ ਨੂੰ ਤਿਆਰ ਕਰਦੇ ਗਏ ਅਤੇ ਉਹ ਲੱਸੀ ਵਗੈਰਾ ਤਿਆਰ ਕੀਤੀ ਸੀ, ਉੱਥੇ ਸਾਰਾ ਕੁਛ ਪਿਆ ਹੋਇਆ। ਅਤੇ ਹੁਣ ਅਸੀਂ ਪਰਾਂਠੇ ਬਣਾ ਰਹੇ, ਪਰਾਂਠੇ ਬਣਾਉਂਦੇ ਬਣਾਉਂਦੇ ਹੀ ਸਾਨੂੰ ਕਾਫੀ ਟਾਈਮ ਵੀ ਹੋ ਗਿਆ। ਅਸਲਾਮ ਵਾਲੇਕੁਮ ਜੀ। ਅੱਛਾ ਜੀ, ਜੈਸਾ ਕਿ ਤੁਹਾਨੂੰ ਪਤਾ ਅਸੀਂ ਚੁਲਸਤਾਨ ਆਏ ਹਾਂ, ਠੀਕ ਹੈ। ਸਾਡੇ ਕੋਲ ਤੇ ਆਟਾ ਵਗੈਰਾ ਛਾਣਨ ਵਾਸਤੇ ਵਿੱਚ ਹੁੰਦੀਆਂ ਨਾ ਛਾਨੀਆਂ, ਅੱਜ ਕੱਲ੍ਹ ਨਿਕਲੀਆਂ ਹੋਈਆਂ, ਠੀਕ ਹੈ। ਲੇਕਿਨ ਇੱਥੇ ਆ ਕੇ ਵੇਖ ਮੈਂ ਨਵਾਂ ਤਰੀਕਾ ਦੇਖਿਆ, ਅਸੀਂ ਇਸ ਤਰੀਕੇ ਨਾਲ ਬੱਚਿਆਂ ਨੂੰ ਨਾ ਉਹ ਝੂਲੀ ਜੀ ਬੰਨ ਕੇ ਨਾ ਤੇ ਝੂਲੇ ਦਿੰਦੇ ਆ, ਲੇਕਿਨ ਇਹ ਛਾਨੀ ਇਸਤੇਮਾਲ ਨਹੀਂ ਕਰਦੀ, ਇਹਨਾਂ ਦਾ ਦੇਸੀ ਜਿਹਾ ਤਰੀਕਾ, ਠੀਕ ਹੈ। ਇਹਨਾਂ ਨੇ ਆ ਦੇਖੋ ਇਸ ਤਰ੍ਹਾਂ ਕੱਪੜੇ ਨੂੰ ਬੰਨਿਆ ਹੋਇਆ ਝੂਲੀ ਟਾਈਪ, ਠੀਕ ਹੈ। ਇਹ ਦੇਖੋ ਇਸ ਤਰ੍ਹਾਂ ਆਟਾ ਡਾਲ ਕੇ ਇੰਝ ਆਟਾ ਵਿੱਚ ਛਾਣ ਰਹੇ ਨੇ ਇਹ ਤਰੀਕੇ ਦੇ ਨਾਲ, ਬੜੇ ਆਸਾਨ ਤਰੀਕੇ ਨਾਲ। ਹਾਲਾਂ ਤੁਸੀਂ ਛਾਨੀ ਕਿਉਂ ਨਹੀਂ ਇਸਤੇਮਾਲ ਕਰਦੇ, ਇੰਨੀ ਇਸਤੇਮਾਲ ਕਰਦੇ ਸ਼ੁਰੂ ਦੀ ਐਵੇਂ ਕਰੇ? ਅੱਛਾ, ਉਹ ਕਹਿੰਦੇ ਸਾਡੇ ਮਤਲਬ ਕਿ ਜਿਹੜੀ ਸੱਸ ਵਗੈਰਾ ਉਹਨਾਂ ਨੂੰ ਅਸੀਂ ਇਹੀ ਚੀਜ਼ਾਂ ਕਰਦੇ ਹਾਂ, ਦੇਖਿਆ ਅਸੀਂ ਇਹੀ ਇਸਤੇਮਾਲ ਕਰਦੇ ਹਾਂ ਸ਼ੁਰੂ ਤੋਂ। ਵਾਹ, ਹਾਂ ਬਾਰਿਸ਼ ਵੀ ਆਉਣਾ ਸ਼ੁਰੂ ਹੋ ਗਈ। ਤੇ ਹਾਲੇ ਆਹ ਸੇਵੀਆਂ ਕਦੋਂ ਤੋਂ ਬਣਾਉਣ ਲੱਗੇ ਤੁਸੀਂ? ਦੂਸਰੀਆਂ ਸੇਵੀਆਂ ਨਹੀਂ ਖਾਂਦੇ ਤੁਸੀਂ?
ਜਿਹੜੀਆਂ ਦੁਕਾਨਾਂ ਤੋਂ ਮਿਲਦੀਆਂ ਉਹ ਤੁਸੀਂ ਨੀ ਖਾਂਦੇ, ਉਹ ਇਹਨਾਂ ਨੂੰ ਅੱਛੀਆਂ ਨੀ ਲੱਗਦੀਆਂ ਨੀ, ਆਪਣੇ ਹੱਥ ਨਾਲ ਬਣਾ ਕੇ ਜਿਹੜਾ ਨਾ ਖੁਦ ਆਪ ਉਹ ਖਾਂਦੇ ਆ। ਮਾਸ਼ਾਅੱਲਾ ਲਿਆ, ਮੈਂ ਵੀ ਆਟਾ ਵਿੱਚ ਪਾਉਂ ਵਾਕਈ। ਅਸੀਂ ਕਿੱਥੇ ਨਵੀਂ ਹੋਰ ਚੀਜ਼ ਦੇਖੀ, ਨਵੀਂ ਤਾਂ ਨਹੀਂ ਦੇਖੀ ਯਾਰ, ਇਹ ਪਹਿਲੇ ਅਸੀਂ ਬਚਪਨ 'ਚ ਆਪਣੇ 'ਚ ਦੇਖੀ ਹੋਈ ਆਪਣੀ ਅੰਮੀਆਂ ਨੂੰ ਨਾ, ਇਹ ਮਸ਼ੀਨ ਜੀ ਤੁਹਾਨੂੰ ਨਜ਼ਰ ਆ ਰਹੀ, ਇਹਦੇ ਨਾਲ ਸਵਈਆਂ ਬਣਾਉਂਦੇ ਆ, ਠੀਕ ਹੈ। ਘਰ ਉਦੋਂ ਬੀਬੀਆਂ ਜ਼ਿਆਦਾ ਸਵਈਆਂ ਜਾਂ ਹੱਥ ਨਾਲ ਵੱਟ ਕੇ ਬਣਾਉਂਦੀਆਂ ਸੀ, ਅਤੇ ਇਹ ਵੀ ਬਣਾਉਂਦੇ ਆ ਅਸੀਂ ਦੇਖ ਕੇ। ਅਤੇ ਸਾਡੀ ਜ਼ਬਾਨ 'ਚ ਤਾਂ ਇਹਨੂੰ ਬੋਲਦੇ ਸੀ ਜੰਦਰਾ, ਜੰਦਰੇ ਦੀਆਂ ਸੇਵੀਆਂ ਵੀ ਮਤਲਬ ਤਿਆਰ ਕਰਦੀਆਂ। ਅਤੇ ਹਾਲਾ ਹੋਰੀ ਆਪਣੀ ਜ਼ਬਾਨ 'ਚ ਪਤਾ ਨਹੀਂ ਕੀ ਬੋਲਦਾ, ਹਾਲਾ ਤੁਸੀਂ ਕੀ ਬੋਲਦੇ ਇਹਨੂੰ? ਗੋੜੀ ਬੋਲਦੇ ਹੋ? ਅੱਛਾ ਅੱਛਾ ਜੀ, ਤੁਸੀਂ ਵੀ ਲਾਜ਼ਮੀ ਕਮੈਂਟ ਕਰਕੇ ਦੱਸਣਾ ਕਿ ਤੁਸੀਂ ਆਪਣੀ ਆਪਣੀ ਜ਼ੁਬਾਨ ਦੇ ਵਿੱਚ ਨਾ ਇਸ ਇਹਨੂੰ ਮਤਲਬ ਕਿ ਕੀ ਬੋਲਦੇ ਹੋ, ਠੀਕ ਹੈ। ਅਸੀਂ ਹੁਣ ਤਾਂ ਜ਼ਿਆਦਾ ਪਹਿਲੇ ਇਹੀ ਮਾਵਾਂ ਤਿਆਰ ਕਰਕੇ ਸਵਈਆਂ ਰੱਖਦੀਆਂ ਸੀ, ਹੁਣ ਨਵਾਂ ਨਵਾਂ ਤਰੀਕਾ ਨਿਕਲਿਆ ਕਿ ਬਾਜ਼ਾਰ 'ਚ ਸਵਈਆਂ ਮਿਲੀਆਂ ਉਹੀ ਅਸੀਂ ਜਿਹੜੀਆਂ ਨਾ ਲੋਕ ਲਿਆ ਕੇ ਅਤੇ ਮਤਲਬ ਖਾ ਲੈਂਦੇ, ਠੀਕ ਹੈ। ਲੇਕਿਨ ਇੱਥੇ ਆ ਕੇ ਤਾਂ ਮੈਂ ਇਹਨਾਂ ਨੂੰ ਦੇਖੀ ਕਿ ਇਹ ਸਾਰੀ ਮਿਹਨਤ ਆਪਣੇ ਹੱਥਾਂ ਨਾਲ ਹੀ ਕਰਦੇ, ਹਾਲੇ ਵੀ ਇਸ ਇਲਾਕੇ ਦੇ ਵਿੱਚ ਇਹ ਰਿਵਾਜ਼ ਹੈ, ਮਤਲਬ ਇਹ ਸਵਈਆਂ ਖੁਦ ਬਣਾ ਕੇ ਤਿਆਰ ਕਰਕੇ ਅਤੇ ਇਹੀ ਸਵਈਆਂ ਖਾਂਦੇ, ਠੀਕ ਹੈ। ਹਾਲਾਂ ਇਹ ਤੁਸੀਂ ਮਤਲਬ ਕਿ ਵੱਟ ਕੇ ਇਕੱਠੀਆਂ ਰੱਖ ਲੈਂਦੇ ਕਿ ਜਦੋਂ ਤੁਹਾਡਾ ਦਿਲ ਕਰਦਾ ਤਾਂ ਵੱਟ ਤੇ ਬਸ ਉਹ ਖਾਂਦੇ? ਇਕੱਠੀਆਂ ਵੱਟਦੇ ਹੋ? ਕਿਸ ਮੌਸਮ 'ਚ ਤੁਸੀਂ ਜ਼ਿਆਦਾ ਵੱਟਦੇ ਆ ਵਾਲੀਆਂ ਸਵਈਆਂ? ਮੈਂ ਰਮਜ਼ਾਨ 'ਚ ਵੱਟ ਕੇ ਸਿਰਫ ਖਾਂਦੇ ਹੋ ਤੁਸੀਂ ਇਹ ਸਵਈਆਂ? ਵਾਹ, ਮੈਂ ਨਾ ਵੈਸੇ ਅਕਸਰ ਇਹ ਤਾਂ ਮਤਲਬ ਵੀਡੀਓ 'ਚ ਵਿੱਚ ਬਣਾ ਕੇ ਇਹਨਾਂ ਨੂੰ ਇੱਥੇ ਖਾਂਦੇ ਦੇਖੇ ਸੀ, ਮੇਰਾ ਵੀ ਬਹੁਤ ਜ਼ਿਆਦਾ ਦਿਲ ਕਰਦਾ ਸੀ, ਲੇਕਿਨ ਇਹਨਾਂ ਨੇ ਸਾਨੂੰ ਨਹੀਂ ਖਵਾਈਆਂ, ਕੋਈ ਗੱਲ ਨਹੀਂ, ਅੱਜ ਅਸੀਂ ਬਣਾ ਕੇ ਜੀਵੀਆਂ ਹੀ ਨਾਲ ਲੈ ਕੇ ਜਾਵਾਂਗੇ। ਅਮਾ ਇਹ ਜ਼ਿਆਦਾ ਸੁੱਕਿਆ ਨਹੀਂ, ਤੇਲ ਕਿੱਥਾਂ ਲੱਗਦੇ, ਤੇਲ ਲਾਓ ਨਾ। ਆਜਨ ਸਹੀ ਮੇਰੀ ਵੀਡੀਓ ਆਫ ਸੈਟ ਆ, ਬਾਜ ਗਏ ਸਹੀ। ਹਾਂ ਇੱਥੇ ਚੁੱਕੋ, ਲੱਛਾ ਮਾੜ ਜੀ ਖੂਬਸੂਰਤ ਜਿਹਾ ਲੈ ਆਏ। अच्छा जी, गांव का ये बहुत ही प्यारा और सादा सा माहौल है कि यहाँ पे इनकी सबसे बड़ी ऐयाशी यही होती है कि वो जब बारिश का मौसम होता है ना, तो वो इस तरह सवैयाँ वगैरह जो है ना ये मीठी बना के तो खा लेते हैं। जबकि शहरों का ये रिवाज होता है कि वहाँ पे पिज़्ज़ा बर्गर आजकल है वो बड़ी बात है, समोसे बाहर से मंगवा लेते हैं वो खा लेते हैं, और उसके बाद जो है ना वो पिज़्ज़ा बर्गर चले हुए हैं, पकौड़े घर में बना के खा लेते हैं, लेकिन गाँव में जो है ना ये लोग ये बना के खाते हैं। और आप देख रहे हैं बारिश का भी काफ़ी अच्छा माहौल बना हुआ है, अच्छा माहौल बना है। अच्छा नूरनी भाई ये बताएं, यहाँ पे इसके अलावा और क्या खाते हैं आप लोग? अगर बारिश हो क्या दिल करता है आपका? बारिश हो तो सबसे पहला जो दिल करता है वो कहता है कि चाय बना के पिए, चाय बना के पिए, क्योंकि हमारे यहाँ जो भी बारिश या ठंडा मौसम होता है चाय बढ़ाओ सही। अच्छा चाय आपकी यहाँ पे, मैं अभी दो दिन से देख रही हूँ कि चाय आप लोग बहुत ज्यादा पीते हैं, इसकी क्या वजह है? वैसे बस हम गांव वाले काम बहुत ज्यादा करते हैं ना, तो जब चाय पी लेते हैं तो सुकून आ जाता है, बिल्कुल रिलैक्स हो जाते हैं, इस वजह से ठीक हो गया माशाल्लाह। अगर आई जरा एक मिनट,
ਪਾਣੀ ਤੇ ਰੱਖਤਾ ਹੁਣ ਇਹਦਾ ਪਤੀਲੀ ਦਾ ਢੱਕਣ ਕਿੱਥੇ ਆ ਡੱਬਾ ਪਿਆ ਠੀਕ ਹੈ ਇਹ ਅਸੀਂ ਲੱਗੇ ਆ ਬਣਾ ਕੇ ਖਾਣ ਅਗਰ ਤੁਹਾਡੇ ਚ ਵੀ ਕਿਸੇ ਦਾ ਦਿਲ ਕਰ ਰਿਹਾ ਖਾਣ ਵਾਸਤੇ ਤੇ ਉਹ ਆ ਬਣਾ ਕੇ ਖਾ ਸਕਦੇ ਕਿਉਂਕਿ ਚੁਲਸਤਾਨ ਆਉਣਾ ਬਹੁਤ ਮੁਸ਼ਕਿਲ ਹੈ ਬਹੁਤ ਲੰਬਾ ਸਫ਼ਰ ਹੈ ਇਸ ਵਜ੍ਹਾ ਤੁਸੀਂ ਨਹੀਂ ਆ ਸਕੋਗੇ ਲਿਹਾਜ਼ਾ ਤੁਸੀਂ ਵੀ ਟਰਾਈ ਜ਼ਰੂਰ ਕਰਨਾ ਬਣਾ ਕੇ ਆਪ ਖਾਣਾ ਅਸੀਂ ਤੇ ਆਪ ਐਡੀ ਮਿਹਨਤ ਕਰਦੇ ਪਏ ਦੇਖ ਰਹੇ ਹੋ ਲੱਕੜੀਆਂ ਦੀ ਅੱਗ ਜਲਾ ਕੇ ਅਸੀਂ ਬਣਾ ਰਹੇ ਹਾਂ ਕਿਉਂਕਿ ਸਾਡੇ ਇਲਾਕੇ 'ਚ ਤਾਂ ਗੈਸ ਆ ਚੁੱਕਿਆ ਅਲਹਮਦੁਲਿਲਾ ਅਸੀਂ ਉੱਥੇ ਤਾਂ ਬਣਾ ਕੇ ਖਾਂਦੇ ਹਾਂ ਲੇਕਿਨ ਬਹੁਤ ਮੁਸ਼ਕਿਲ ਦੇ ਨਾਲ ਅਸੀਂ ਤਾਂ ਲੱਕੜਾਂ ਦੀ ਅੱਗ 'ਤੇ ਬਣਾ ਕੇ ਖਾ ਰਹੇ ਹਾਂ ਠੀਕ ਹੈ ਹੁਣ ਉਹ ਬਾਕੀ ਮਜ਼ੀਦ ਕੈਸੀਆਂ ਲੱਗੀਆਂ ਬਣਾ ਕੇ ਖਾ ਕੇ ਉਹ ਫਿਰ ਤੁਹਾਨੂੰ ਅਸੀਂ ਦੱਸਾਂਗੇ ਠੀਕ ਹੈ ਅਤੇ ਇਹ ਦੇਖੋ ਮਾਸ਼ਾਅੱਲਾ ਇਹ ਪਹਿਲੇ ਦੀਆਂ ਬਣਾ ਕੇ ਸੁਕਾ ਕੇ ਰੱਖੀਆਂ ਸੀ ਕਿੰਨੀਆਂ ਕਿੰਨੀਆਂ ਵੱਡੀਆਂ ਸਵਾਈਆਂ ਹੈ ਮਾਸ਼ਾਅੱਲਾ ਅਸੀਂ ਤਾਂ ਵੈਸੇ ਦੁਕਾਨਾਂ ਦੀਆਂ ਹੀ ਖਾ ਕੇ ਉਹਨਾਂ ਦਾ ਹੀ ਜ਼ਾਇਕਾ ਦੇਖਿਆ ਆ ਅੱਜ ਦਾ ਵੀ ਟੇਸਟ ਕਰਾਂਗੇ ਕਿ ਕਿਸ ਤਰ੍ਹਾਂ ਦੀਆਂ ਵੈਸੇ ਮੈਂ ਕੱਚੀਆਂ ਵੀ ਖਾਈ ਜਾ ਰਹੀਆਂ ਮਜ਼ੇ ਦੀਆਂ ਲੱਗਦੀਆਂ ਹੋਈਆਂ ਰਿੱਠੀਆਂ ਵੀ ਅੱਛਾ ਜੀ ਮਾਸ਼ਾਅੱਲਾ ਸੇਵੀਆਂ ਸਾਡੀਆਂ ਹੋ ਗਈਆਂ ਤਿਆਰ ਠੀਕ ਹੈ ਹੁਣ ਅਸੀਂ ਜਿਹੜਾ ਨਾ ਇਹਨਾਂ ਨੂੰ ਉੱਥੇ ਲੱਗੇ ਹਾਂ ਇਹਨਾਂ ਦਾ ਠੰਡਾ ਪਾਣੀ ਪਾਵਾਂਗੇ ਉਸ ਤੋਂ ਬਾਅਦ ਜਿਹੜਾ ਨਾ ਚੱਕਰ 'ਚ ਘਿਓ ਪਾ ਕੇ ਇਹਨਾਂ ਨੂੰ ਖਾਣ ਦੀ ਸੁਣਿਆ ਰਹਾਂ ਹਲਾ ਤੇ ਇਹਨਾਂ ਹੱਥ ਬਚਾ ਲਓ ਦੇਖ ਲਿਓ ਤੁਸੀਂ ਇੱਕ ਅਸੀਂ ਅਲੱਗ ਬਰਤਨ 'ਚ ਠੀਕ ਹੈ ਇਹਨਾਂ ਨੂੰ ਜਿਸ ਤਰ੍ਹਾਂ ਛਾਣੀ ਦਾ ਨਾ ਪਾਣੀ ਇਹਨਾਂ ਦਾ ਉਤਾਰਿਆ ਠੀਕ ਹੈ ਉਬਾਲੀਆਂ ਨੇ ਪਾਣੀ 'ਚ ਪਹਿਲੇ ਪਾਣੀ ਪਾਵਾਂ ਉੱਪਰ ਇਹ ਹੁਣ ਅਸੀਂ ਇਹਦੇ 'ਤੇ ਠੰਡਾ ਪਾਣੀ ਪਾਵਾਂਗੇ ਠੀਕ ਹੈ ਬਾਕੀ ਅਸੀਂ ਬਰਤਨਾਂ 'ਚ ਇਹਨਾਂ ਨੂੰ ਪਾਵਾਂਗੇ ਅਤੇ ਫਿਰ ਉਸ ਤੋਂ ਬਾਅਦ ਪੀਂਦੇ ਹਾਂ ਵਾਹ ਮਾਸ਼ਾਅੱਲਾ ਕੀ ਉਹਦੀ ਖੁਸ਼ਬੂ ਤਾਂ ਕੇ ਰਾਂਦੀ ਪਈ ਸ਼ੱਕਰ ਮੇਰੀ ਪਲੇਟ 'ਤੇ ਚੰਗੀ ਸੁੱਕੀ ਪਾਇਆ ਉਹ
ਨਿੱਕੇ ਨੂੰ ਇੱਧਰ ਕਰਾਂਗੇ। ਹਾਂਜੀ ਕਿੱਦਾਂ ਲੱਗਾ ਭਾਜੀ? ਬਹੁਤ ਵਧੀਆ। ਡਰ ਤੇ ਨਹੀਂ ਲੱਗਾ? ਨਹੀਂ ਬਿਲਕੁਲ ਵੀ ਨਹੀਂ ਡਰ ਲੱਗਿਆ। ਐਸੇ ਮਹਿਮਾਨ ਤੋ ਹੋਣੇ ਚਾਹੀਏ ਜੋ ਆਪ ਹੀ ਆ ਕਰ ਖਾਣਾ ਬਣਾਤੇ ਹੈ, ਹਮਾਰਾ ਕਾਮ ਵੀ ਕਰਤੇ ਹੈ। ਵਾਹ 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 ਇਮਰਾਨ ਭਾਈ ਵਾਹ। ਕਿੰਨੇ ਕੁ ਟੋਕ ਲਿਆ? ਇਮਰਾਨ ਭਾਈ ਬਸ ਕਰੋ, ਗਾਂ ਚਰਨ ਗਈ ਹੋਈ ਆ, ਸਾਰੇ ਮੁਕਾਤ ਤੇ ਹਾਂਜੀ ਬਾਜੀ, ਇੱਕ ਮਾਈ ਜਾ ਰਹੇ ਹੋ ਜਾਂ ਇਹਦੇ ਬਾਰੇ ਪਤਾ ਵੀ ਹੈ? ਮਿਹਨਤ ਕਰਦੀਆਂ ਸੀ, ਮਤਲਬ ਹਰ ਚੀਜ਼ ਤੇ ਬਣਾ ਕੇ ਤੇ ਫਿਰ ਕੰਮ ਚੱਲਦਾ ਸੀ। ਹੁਣ ਤਾਂ ਸਹੂਲਤਾਂ ਹੀ ਬਹੁਤ ਜ਼ਿਆਦਾ ਆ ਗਈਆਂ। ਮੈਂ ਸੁਣਿਆ, ਮੈਂ ਕਿਹਾ ਰਾਤ ਨੂੰ ਨਾ ਜਦੋਂ ਗਲੀ ਦੇ ਵਿੱਚੋਂ ਲੰਘਦੇ ਸੀ ਨਾ, ਹਰ ਘਰ ਦੇ ਵਿੱਚੋਂ ਨਾ ਚਰਖੇ ਦੀ ਆਵਾਜ਼ ਆਉਂਦੀ ਸੀ। ਹਾਂ ਪਤਾ ਲੱਗਦਾ ਸੀ ਕਿ ਔਰਤਾਂ ਬਹਿ ਕੇ ਚਰਖਾ ਕੱਤਣ ਦੀਆਂ ਨੇ। ਬਿਲਕੁਲ ਇੰਜ ਹੁੰਦਾ ਸੀ, ਕਾਫੀ ਜ਼ਿਆਦਾ ਔਰਤਾਂ ਇੱਕ ਜਗ੍ਹਾ ਤੇ ਇਕੱਠੀਆਂ ਹੋ ਕੇ ਨਾਲ ਗੱਲਾਂ ਕਰਦੀਆਂ ਹੁੰਦੀਆਂ ਸੀ ਤੇ ਨਾਲ ਸੂਤਰ ਕੱਤਦੀਆਂ ਤੇ ਨਾਲੇ ਗਿੱਲੇ ਵੀ ਕਰਦੀਆਂ ਹੋਣੀਆਂ ਇੱਕ ਦੂਜੇ ਦੇ। ਨਹੀਂ ਇਹ ਤੇ ਸਭ ਤੋਂ ਵੱਡਾ ਝੂਠ ਹੈ ਕਿ ਦੋ ਕੁੜੀਆਂ ਜਾਂ ਦੋ ਬੁੱਢੀਆਂ ਬੈਠੀਆਂ ਹੋਣ ਤੇ ਗਿੱਲੇ ਨਾ ਕਰਦੀਆਂ ਹੋਣ, ਤੇ ਹੋ ਨਹੀਂ ਸਕਦਾ। ਕਰਦੀਆਂ ਨਹੀਂ ਹੁਣ, ਬੀਬੀਆਂ ਕੋਲ ਜ਼ਿਆਦਾ ਟਾਈਮ ਹੁੰਦਾ ਗਿੱਲੇ ਕਰਨ ਵਾਸਤੇ, ਉਦੋਂ ਬਸ ਉਹਦੇ ਗਾਣੇ ਲੱਗੀਆਂ ਹੁੰਦੀਆਂ ਸੀ, ਉਦੋਂ ਕੰਮ ਕਰਦੀਆਂ ਸੀ। ਹਾਂ ਉਹ ਸਹੇਲੀਆਂ ਹੋਰ ਗੱਲਾਂ ਆਪਸ ਵਿੱਚ ਕਾਫੀ ਜ਼ਿਆਦਾ ਇਕੱਠੀਆਂ ਹੋ ਕੇ ਕਰਦੀਆਂ ਹੁੰਦੀਆਂ ਸੀ, ਗੱਲਾਂ ਹੀ ਆਪਸ ਵਿੱਚ ਲੱਗੀਆਂ ਰਹਿਣਾ ਤੇ ਨਾਲ ਕੰਮ ਖਤਮ ਹੋ ਜਾਣਾ ਨਾਲ ਗੱਲਾਂ ਹੁੰਦੀਆਂ। ਵੈਸੇ ਤੁਸੀਂ ਮਾਸ਼ਾਅੱਲਾ ਪੰਜਾਬ ਦੀ ਬੇਟੀ ਹੋ, ਤੁਸੀਂ ਆਪਣੀ ਵੀਡੀਓਜ਼ ਵਗੈਰਾ ਬਣਾਉਂਦੇ ਹੋ, ਅਕਸਰ ਤੁਹਾਨੂੰ ਗਾਉਂ ਦੇ ਵਿੱਚ ਹੀ ਦੇਖਿਆ, ਤੁਹਾਨੂੰ ਇੱਥੇ ਕਰੀਮ ਵਾਲਾ ਹਾਊਸ ਤੇ ਆ ਕੇ ਕਿੱਦਾਂ ਲੱਗਾ? ਬਹੁਤ ਵਧੀਆ ਲੱਗਿਆ ਭਾਈ। ਮੈਨੂੰ ਇਹ ਮਾਹੌਲ, ਤੁਹਾਨੂੰ ਪਤਾ ਜੈਸਾ ਕਿ ਇੱਕ ਸਾਲ ਪਹਿਲੇ ਵੀ ਮੈਂ ਆਈ ਸੀ, ਲੇਕਿਨ ਦੁਬਾਰਾ ਮੈਨੂੰ ਤੁਹਾਡੀ ਮੁਹੱਬਤਾਂ ਨੇ ਤੇ ਤੁਹਾਡੇ ਇਸ ਕਲਚਰ ਨੇ ਦੁਬਾਰਾ ਇਸ ਤਰਫ ਖਿੱਚਿਆ, ਕਿਉਂਕਿ ਮੈਂ ਵੀ ਸਾਰੀ ਜੀ ਗੱਲ ਹੈ ਪੰਜਾਬ ਦੇ ਕਲਚਰ ਦੀ ਜ਼ਿਆਦਾ ਕੰਮ ਕਰਦੀ। ਬਿਲਕੁਲ ਬਿਲਕੁਲ, ਇਹ ਮੇਰੀ ਦਿਲੀ ਖਵਾਹਿਸ਼ ਸੀ ਕਿ ਮੈਂ ਆਪਣੇ ਪੰਜਾਬ ਦਾ ਪੂਰਾ ਕਲਚਰ ਦਿਖਾਵਾਂ, ਠੀਕ ਹੈ? ਤੇ ਇਸ ਵਜ੍ਹਾ ਤੇ ਇਹਦੇ ਤੇ ਵਰਕ ਕਰਦੇ ਆ, ਫਿਰ ਚਲੋ ਤੁਹਾਡੇ ਵਰਗੇ ਭੈਣ ਭਰਾ ਵੀ ਮਿਲੇ ਨਾਲ ਤੇ ਨਾਲ ਮੈਨੂੰ ਮੌਕਾ ਮਿਲਿਆ ਕਿ ਮੈਂ ਸਾਰਾ ਵਿਊ ਜਿਹੜਾ ਨਾ ਦਿਖਾ ਸਕਾਂ। ਤੁਸੀਂ ਪਿਛਲੇ ਦਫਾ ਆਏ ਇਸ ਉਸ ਪਿਛਲੇ ਦਫਾ ਤੋਂ ਇਸ ਦਫਾ ਤੁਹਾਨੂੰ ਚੇਂਜਿੰਗ ਨਜ਼ਰ ਆਈ? ਬਹੁਤ ਜ਼ਿਆਦਾ ਚੇਂਜਿੰਗ ਨਜ਼ਰ ਆਈ ਨਾ, ਦੇਖੋ ਨਾ। ਅੱਛਾ ਮਾਸ਼ਾਅੱਲਾ, ਪਹਿਲੇ ਤੇ ਇਹਨਾਂ ਵੀ ਬਣਾਇਆ ਜਿਹੜੀ ਹੈ ਨਵੀਂ ਚੀਜ਼ ਤੁਸੀਂ ਬਣਾਈ ਹੈ ਜਿਹੜਾ ਤਿਆਰ ਕੀਤਾ ਹੈ, ਇਹ ਮੈਨੂੰ ਸਪੈਸ਼ਲੀ ਬਹੁਤ ਪਸੰਦ ਆਇਆ ਤੁਹਾਡਾ। ਤੇ ਇਨਸ਼ਾਅੱਲਾ ਨੈਕਸਟ ਤੁਸੀਂ ਆਓਗੇ ਨਾ ਤੇ ਨੈਕਸਟ ਇੱਥੇ ਹੋਰ ਚੇਂਜਿੰਗ ਨਜ਼ਰ ਤੁਸੀਂ ਜਾਣਗੇ, ਚੇਂਜਿੰਗਾਂ ਕਰ ਕਰਕੇ ਦਿਖਾਉਂਦੇ ਕਿ ਤਾਂ ਕਿ ਬਾਜੀ ਦੁਬਾਰਾ ਫਿਰ ਇਨਸ਼ਾਅੱਲਾ ਇਨਸ਼ਾਅੱਲਾ ਮੋਸਟ ਵੈਲਕਮ ਇਨਸ਼ਾਅੱਲਾ।